पठानकोट के हल्का भोया में कुछ लोगों पर तेजधार हथियार से हमला करने का मामला सामने आया है। जानकारी के अनुसार बारठ साहिब के पास गांव समराला के नजदीक पठानकोट के ही एक प्राइवेट अस्पताल के डॉक्टर ने कुछ जमीन खरीदी हुई थी, जिसकी वह मजदूरों से फेंसिंग करवा रहा था कि उसी के पास पड़ते गाँव एमा के सरपंच के पति ने कुछ लोगों के साथ मिलकर डॉक्टर व उनके मजदूरों पर तेज धार हथियारों से हमला कर दिया, जिसके चलते डॉक्टर ने तो भागकर अपनी जान बचा ली, पर डॉक्टर के तीन मजदूरों में से एक को उन लोगों ने पकड़कर पीटना शुरू कर दिया, जिससे उसे काफी चोटें आई हैं, जिसे अस्पताल में दाखिल करवाया गया है। यहां उसकी एक हड्डी भी फ्रैक्चर बताई गई है। घायल मजदूर ने बताया कि वहां हम फेंसिंग कर रहे थे और उसी वक्त लोगों ने हम पर हमला कर दिया। हमलावरों की तेज धार हथियारों के साथ कुछ तस्वीरें भी सामने आई हैं, जो ये साबित करती हैं कि ये लोग हमला करने आए थे। घायल मजदूरों ने बताया कि उनकी और पुलिस में भी शिकायत की गई है और वहां मांग करते हैं कि आरोपी पर सख्त से सख्त कार्रवाई की जाए। उधर जब आरोपी पक्ष से इस संबंध में बात की गई तो गांव के सरपंच व उसके पति ने इन सब आरोपों को नकारते हुए कहा कि उनकी ओर से कोई भी प्रकार का हमला नहीं किया गया। पठानकोट से अमनजीत की रिपोर्ट। इंद्र सिंह जी, पिंड एमा गुजरां तो इल्जाम कुछ नहीं लगे जी। वाइफ मेरे पिंड के सरपंच ने उत्ते कुछ जमीन का डिस्प्यूट सीगा, सानू SHO का फोन आया कि ना भी डॉक्टर साहब ने उत्थे बंदे ने की गलबात होई हुई, उत्थे असी उत्थे सानू SHO ने बुलाया, अं उत्थे गए सीगे, उत्थे चंगे भले बंदे से उत्थे जिहड़े डॉक्टर साहब ने, इन्होंने कहा कि ठीक है साडी जिहड़ी लाइन जिहड़ी आपां लगा रहे हैं गलत है, SHO मौका वेख के गए ने, इन्होंने कहा कि अं निशानदेही करा के अपनी प्रॉपर जिहड़ी लाइन है जिहड़ी तार लगा रहे हैं ठीक कर लैंदे आ, उत्थे गलबात होई है। बाद विच की इल्जाम ला रहे ने इह सानू नहीं पता जी, उह डॉक्टर साहब ने कुछ भी कर सकदे जी, ਸਾਡੀ ਨੌਲੇਜ ਨਹੀਂ ਹੈ ਜੀ। ਸਰ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਜਿਹੜੇ ਕਰਿੰਦੇ ਲੈ ਕੇ ਆਏ ਸੀ ਔਰ ਜਗਦਮ ਜਿਹੜਾ ਉਹਨਾਂ 'ਤੇ ਹਮਲਾ ਕਰਤਾ ਹੈ? ਨਹੀਂ ਜੀ, ਕਰਿੰਦੇ ਨਹੀਂ ਸੀ, ਇਹ ਸਗੋਂ ਇਹਨਾਂ ਨੇ ਉੱਥੇ ਗੁੱਜਰ ਇਕੱਠੇ ਕੀਤੇ ਹੋਏ ਸੀ, ਕੁਛ ਜੀ ਇਹਨਾਂ ਦੇ ਡੇਰੇ 'ਚ ਰਹਿੰਦੇ ਨੇ, ਕੁਛ ਉੱਥੇ ਲੜਕੇ ਕ੍ਰਿਕਟ ਵਗੈਰਾ ਗਰਾਊਂਡ 'ਚ ਖੇਡ ਰਹੇ, ਉਹ ਲੜਕੇ ਮੁੰਡੇ ਇਕੱਠੇ ਹੋਏ ਸੀ, ਅਸੀਂ ਜਿਹੜੇ ਉਹਨਾਂ ਦੀਆਂ ਸੱਟਾਂ ਲੱਗੀਆਂ ਅਤੇ ਬਾਰੇ ਤੁਹਾਡਾ ਕੀ ਕਹਿਣਾ? ਨਹੀਂ ਜੀ, ਕਿਸੇ ਨੇ ਕੋਈ ਸੱਟ ਨਹੀਂ ਲਗਾਈ ਜੀ, ਇਹ ਸਾਨੂੰ ਉਲਟ ਸਾਨੂੰ ਗਾਲਾਂ ਕੱਢ ਰਹੇ, ਸਾਨੂੰ ਮਾਰਨ ਪੈ ਰਹੇ ਸੀ, ਅਸੀਂ ਉੱਥੋਂ ਆਏ ਹਾਂ ਉਹਦੇ SHO ਸਾਹਿਬ ਆ ਗਏ ਅਤੇ ਫਿਰ ਥੋੜ੍ਹੇ ਸ਼ਾਂਤ ਹੋਏ ਸੀ। ਅਭੀ ਕਹਿਣਾ ਕਿ ਤੁਸੀਂ ਮਤਲਬ ਕਿ ਨੰਗੇ ਹਥਿਆਰ ਲੈ ਕੇ ਕਿੱਥੇ ਆਏ? ਨਹੀਂ ਨਹੀਂ, ਕੋਈ ਹਥਿਆਰ ਲੈ ਕੇ ਨਹੀਂ ਗਿਆ, ਇਹ ਹਥਿਆਰ ਇਹਨਾਂ ਇੱਕ ਤੋਂ ਹੋਰ ਸੀਗਾ, ਸਾਡੇ ਵੱਲੋਂ ਕੋਈ ਹਥਿਆਰ ਨਹੀਂ ਲੱਗ ਗਿਆ ਜੀ। ਜੀ, ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਪਿੰਡ ਦਰਸੋਪੁਰ ਦਾ ਰਹਿਣ ਵਾਲਾ। ਆਪਣੀ ਪਿੰਡ ਸਮਰਾਲੇ ਡਾਕਟਰ ਸਾਹਿਬ ਦੀ ਜ਼ਮੀਨ ਹੈਗੀ ਆ ਅਤੇ ਮੈਂ ਉਹਦੇ ਕੋਲ ਇੰਪਲੋਏ ਹੈਗਾ। ਆਪਾਂ ਬਾਉਂਡਰੀ ਵਾਲ ਕਰ ਰਹੇ ਸੀਗੇ ਕੱਲ੍ਹ, ਅਤੇ ਇਹ ਜਿਹੜਾ ਆਪਣਾ ਪਿੰਡ ਐਵਾਂ ਗੁਜਰਾਂ ਹੈਗਾ, ਉੱਥੋਂ ਦੇ ਇੱਕ ਲੇਡੀ ਸਰਪੰਚ ਆ, ਉਹਦੇ ਹਸਬੈਂਡ ਜਿਹੜੇ ਟੋਨੀ ਹੈਗਾ, ਉਹ ਮੌਕੇ 'ਤੇ ਆ ਕੇ ਸਾਨੂੰ ਅਸੀਂ ਕੰਮ ਕਰ ਰਹੇ ਸੀਗੇ, ਆਉਂਦੇ ਸਾਨੂੰ ਨਾ ਉਹ ਗਾਲਾਂ ਕੱਢਣ ਲੱਗ ਪਿਆ, ਗਾਲਾਂ ਗੁਲਾਂ ਕੱਢੀਆਂ, ਪੱਥਰ ਮਾਰੇ ਦੋ ਤਿੰਨ, ਅਤੇ ਨਾਲ ਹੀ ਕਹਿੰਦਾ 10 ਮਿੰਟ ਰੁਕੋ, ਮੈਂ ਤੁਹਾਡਾ ਬੰਦੇ ਲੈ ਕੇ ਆਇਆ, ਹੁਣੇ ਮੈਂ ਤੁਹਾਡਾ ਇਲਾਜ ਕਰਨਾ। ਅਤੇ 10 ਕੁ ਮਿੰਟ ਬਾਅਦ ਫਿਰ ਮੈਂ ਡਾਕਟਰ ਸਾਹਿਬ ਨੂੰ ਵੀ ਫੋਨ ਕਰਤਾ, ਅਤੇ ਮੌਕੇ 'ਤੇ ਡਾਕਟਰ ਸਾਹਿਬ 'ਤੇ ਆਏ ਬਾਅਦ 'ਚ, ਅਤੇ ਪਹਿਲੇ ਇਹਨਾਂ ਨੇ ਸਾਨੂੰ ਦਾਤਾ ਸੀਗਾ ਇਹਦੇ ਕੋਲ, ਔਰ ਨਾਲ ਕਈਆਂ ਦੇ ਬਿੰਡੇ ਲਏ ਗਏ, ਉਹਦੇ ਨਾਲ ਕੁੱਟਣਾ ਸ਼ੁਰੂ ਕਰਤਾ। ਆਪਾਂ 3-4 ਜਣੇ ਸੀਗੇ, ਉਹ ਗੱਡੀ ਭਰ ਕੇ ਆਏ ਸੀਗੀ ਜਿਪਸੀ ਨਾਲ, ਵਿੱਚ ਸਮਾਨ ਰੱਖਿਆ ਜਾਏਗਾ ਜੋ ਵੀ ਹੁੰਦਾ ਹੈਗਾ। ਪੁਲਿਸ ਉੱਥੇ ਮੌਕੇ 'ਤੇ? ਪੁਲਿਸ ਮੌਕੇ 'ਤੇ ਸੀਗੀ, SHO ਸਾਹਿਬ ਸਾਰੇ ਜਦੋਂ ਮੌਕੇ 'ਤੇ ਪਹੁੰਚਿਆ ਤਾਂ ਸਾਨੂੰ ਉਹਨਾਂ ਨੇ ਉੱਧਰ ਕੁੱਟ ਲਿਆ ਸੀਗਾ, ਬਾਅਦ 'ਚ ਉਹਦੇ ਵੱਲ ਦੇਖ ਕੇ ਅਤੇ ਦੌੜ ਗਏ। ਤੁਹਾਡਾ ਮੈਡੀਕਲ ਹੋ ਗਿਆ ਅੱਗੇ, ਤੁਸੀਂ ED ਪੁਲਿਸ ਨੂੰ ਕੰਪਲੇਂਟ ਕਰਤੀ? ਹਾਂਜੀ, ਸਾਡਾ ਮੈਡੀਕਲ ਹੋ ਗਿਆ ਅਤੇ ਆਪ ਸਾਡੀ ਕਾਰਵਾਈ ਚੱਲ ਰਹੀ ਹੈ ਮੈਡੀਕਲ। ਕੀ ਮੰਗ ਕਰਦੇ ਹੋ, ਕੀ ਹੈ ਜਿਹੜੀ ਇਹ ਜਿਹੜਾ ਨੇ ਤੁਹਾਨੂੰ ਮਾਰਿਆ ਇਹਨਾਂ ਦਾ? ਆਪਾਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਬਿਨਾਂ ਕਸੂਰ ਤੋਂ ਇਹਨਾਂ ਨੇ ਕੁੱਟਿਆ ਅਤੇ ਇਹਦੇ 'ਤੇ ਸਖ਼ਤ ਕਾਰਵਾਈ ਕੀਤੀ ਜਾਏ, ਔਰ ਇਹ ਗੁੰਡਾਗਰਦੀ ਜਿਹੜੀ ਹੈਗੀ ਹੈ ਚੰਗੀ ਨਹੀਂ ਹੈਗੀ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਰਪੰਚ ਹੈ, ਇਹ ਸਰਪੰਚ ਦੇ ਹੀ ਕਰਕੇ ਜਿਹੜਾ ਸਭ ਕੁਛ ਹੋਇਆ, ਜਿਹੜਾ ਉਹਦੇ ਘਰ ਵਾਲੇ ਨੇ ਤੁਹਾਡੇ 'ਤੇ ਹਮਲਾ ਕੀਤਾ? ਇਕੱਲਾ ਸਰਪੰਚ ਹੀ ਆਏਗਾ ਜੀ, ਪਹਿਲੇ ਇੰਨੀ ਸਾਨੂੰ ਗਾਲਾਂ ਕੱਢੀਆਂ ਅਤੇ ਆਪਾਂ ਇਹਨੂੰ ਨਹੀਂ ਜਾਣ ਦੇਗੇ ਵੀ ਕੌਣ ਆ ਕੌਣ ਨਹੀਂ, ਉਹ ਤਾਂ ਹੁਣ ਸਾਨੂੰ ਪਤਾ ਲੱਗਾ ਕਿ ਇੱਦਾਂ ਇੱਦਾਂ ਹੈਗਾ। ਇਹ ਕਹਿੰਦਾ ਕਿ ਆਪਾਂ ਕਾਂਗਰਸੀ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਆਪਾਂ ਸਾਡਾ ਪੂਰਾ ਪਰਿਵਾਰ ਇੱਦਾਂ।